देखो एबीपी सांझा टाटा स्काई चैनल नंबर 1929 पे। एबीपी सांझा देख रहे दर्शकों का स्वागत है, मैं चरणजीत कौर। डिफरेंट फूड दे विच सब तो पहला हेडलाइंस। अंदोलन नूं 1 साल पूरा होने दिल्ली दीआं बरूहां ते पहुंचे लखां किसान बोले जित दा जश्न मनाउण आया ते अगलियां मंगां लई संघर्ष दा कर रहे हैं ऐलान। शनिचरवार नूं मीटिंग च बनेगी अगली रणनीति। मुलाजमां दे प्रदर्शन तो पड़के डिप्टी सीएम सुखजिंदर रंधावा कीती तू तू मैं मैं। मुक्तसर साहब च एनएच मुलाजमां ने घेरिया सी मंत्री दा काफिला। रंधावा बोले अकाली दल ने करवाया मुजहरा। सुखबीर सिंह बादल दा चन्नी सरकार ते इल्जाम बोले मजीठिया दे झूठा केस दर्ज करवाउण दी हो रही है तैयारी। केस दर्ज होण दी सूरत च पंजाब भर च प्रदर्शन करन दी दित्ती चेतावनी। चन्नी तो बाद सिद्धू दा जाखड़ ते अटैक बोले पहला वाले प्रधान हुंदे रहे ने ट्वीटो ट्वीटी पर कदे नहीं चुके अजिहे मसले। जाखड़ ने भी शायराना अंदाज च दित्ता जवाब, लिखिया बुत हमको कहें काफिर अल्लाह की मर्जी है। लुधियाना च एसआईटी सामने नहीं पेश हुई विपासना इंसा ते पीआर नैन। एसआईटी वालों पुछगिछ लई तीजी बार भेजा जाएगा समन। चोणां तो पहला जांच मुकम्मल करन दी कोशिश दा दावा। 365 दिन हो गए ने किसानां नूं दिल्ली दीआं बरूहां ते डटे हुए जिस मंग नूं लै के 26 नवंबर 2020 नूं किसानां ने दिल्ली वल कूच कीता सी उह मन लई गई है। यानी कि खेती कानून तां रद्द कर दित्ते जाणगे पर 6 मंगां होर ने जिन्हां नूं चिट्ठी दे विच लिख के प्रधानमंत्री नरेंद्र मोदी वल भेज दित्ता गया। पर हुण नाल ही भी संकेत दे दित्ता गया दिल्ली दे बॉर्डरां तों कि संघर्ष मठा नहीं पएगा सगों होर पखेगा जदों तक बाकी मंगां पूरियां नहीं हुंदियां। दिल्ली बॉर्डर उपर किसान अंदोलन नूं 1 साल पूरा हो गया है। हालांकि प्रधानमंत्री नरेंद्र मोदी खेती कानूनां नूं वापस लैण दा ऐलान कर चुके ने पर किसान दिल्ली बॉर्डर उपर डटे हुए ने। किसान मोर्चा ने कहा है कि जदों तक संसद च कानून रद्द नहीं हुंदे उदों तक उह धरने ते डटे रहणगे। जी मोर्चा फतेह हो गया, किसानों की बहुत वड्डी जित हुई है। सारी दुनिया का यह मोर्चा सी, इन्हें नवे कीर्तिमान स्थापित किए ने ते किसानां च ते सारी दुनिया के जिहड़े पंजाबी हरियाणवी भारतीय लोग ने हर देश की राजधानी विच इत्थे दिल्ली के सारे बॉर्डर से सारे खुशी मना रहे हैं। ठीक है, हजारों की तादाद च किसान टिकरी सिंघू इकट्ठे होए आ, तुसीं उत्थे वी होके आए हो, की लगदा टिकरी आए हो तुसीं? बहुत खुशी की लहर है, सारे खुशी मना रहे ने, ढोल ढमके बज रहे ने, लोकी मिठाई बंड रहे ने, ते बहुत खुशी है सारे लोगों च। हाँ, नाल एक अग्गी अग्गों तो वड्डी जिम्मेवारी भी है भाई, मोदी सरकार फिर यह जहाँ कोई कदम ना चुके उधर चौकस रहने वास्ते जिम्मेवारी। ठीक है, कल वड्डी मीटिंग हो रही है, की लगता वड्डी मीटिंग की फैसले हो सकते हैं? कल देखांगे। ठीक है, वापसी कब होगी राज्यपाल जी? ये कल पता चलेगा कल की मीटिंग के बाद। ठीक है, 29 बारे कोई हजे कोई फैसला? हाले कोई फैसला नहीं, हाले कोई फैसला नहीं, दैट स्टैंड्स एट दिस। विधेयक भी जड़ा कैबिनेट दे विच प्रधानमंत्री नरेंद्र मोदी ने जी संसद छत्र पेश होना उहदे विधेयक च भी पास कर दिता 24 तरीक नूं, किन्ना कु वेलकम स्टैप मानदे हो? नहीं, कह रहे हो हुण दिओ पास, उहदे बाद कोई फैसला होगा। ठीक है, पार्लीमेंट च पास होण दिओ, उहदे बाद कोई फैसला होगा। ठीक है, किसानां ने प्रधानमंत्री नरेंद्र मोदी नूं एक खुली चिट्ठी भी लिखी हुई है जिस विच MSP उत्ते कानूनी गरंटी, शहीद किसानां दे परिवारक मैंबरां नूं मुआवजा अते नौकरी, किसानां उत्ते दर्ज केस वापस लैण अते बकाया मसलिआं बारे पुछिआ गिआ है। जे पंचायत गीत का जश्न मनाने के लिए आई है मेरी दुनिया और बाकी रह रही मांगों के ऊपर संघर्ष का ऐलान करने है, जब तक मुकम्मल बात मानी नहीं जाए तब तक रह रही मांगों के ऊपर संघर्ष करने का संकेत देने के लिए सरकार को ये काम करने के। इन्हां तमाम मंगां विचाले अंदोलन जारी है। तस्वीरां टिकरी बॉर्डर दीआं ने, इत्थे उग्राहां जथेबंदी दी अगवाई विच किसानां दा वड्डा इकट्ठ होया। जिधर भी नज़र घुमाओगे पीलियां चुन्नियां ते पग्गां ही नज़र आउणगियां। दूर दूर तक यही तस्वीर वेख रही है, किसानां दा वड्डा इकट्ठ जित दी खुशी मना रही है। हुण तुहानूं सिंघू बॉर्डर लै के चलदे हां, इत्थे भी किसान वड्डी गिणती च जुटे। इकट्ठ इन्ना वड्डा सी कि पंडाल च तिल सुट्टण नूं थां नहीं सी। मुख स्टेज उपर वख-वख बुलारिआं ने संबोधन कीता। किसान लीडरां तों लै के पंजाबी गायक अते अदाकार अंदोलनकारियां च जोश भर रहे सन।
ਇਹ ਲੜਾਈ ਪਹਿਲੀ ਨਹੀਂ ਜਿਹੜੀ ਤੁਸੀਂ ਜਿੱਤ ਕੇ ਘਰ ਬਹਿ ਜਾਣਾ ਇਹ ਤਾਂ ਸ਼ੁਰੂਆਤ ਹੈ ਤੁਹਾਡੀ ਲੜਾਈਆਂ ਤਾਂ ਬਹੁਤ ਪਈਆਂ ਜੇ ਐਮਐਸਪੀ ਵਾਲਾ ਤਾਂ ਜੇ ਮੁੱਦਾ ਰਹਿੰਦਾ ਆਪਣਾ ਉਹ ਤੋਂ ਬਾਅਦ ਸਰਕਾਰੀ ਮੁਲਾਜ਼ਮਾਂ ਨੂੰ 108 ਤਰ੍ਹਾਂ ਦੇ ਭੱਤੇ ਮਿਲਦੇ ਆ ਕਦੇ ਕਿਸਾਨ ਜਾਂ ਮਜ਼ਦੂਰ ਨੂੰ ਮਿਲਿਆ ਕੋਈ ਕੱਪੜੇ ਧੋਣ ਦੇ ਵੀ ਪੈਸੇ ਮਿਲਦੇ ਸਾਲ ਦਾ 20,000 ਪਰ 70% ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹ ਸਾਲ ਦੀ 20,000 ਹੈ ਸੋ ਸਾਡੀਆਂ ਲੜਾਈਆਂ ਤਾਂ ਬਹੁਤ ਲੰਬੀਆਂ ਔਰ ਅੱਗੇ ਵੋਟਾਂ ਵੀ ਆਉਣੀਆਂ ਮੈਂ ਯੂਨੀਅਨ ਨੂੰ ਵੀ ਬੇਨਤੀ ਕਰਦਾ ਖੱਬੇ ਸੱਜੋ ਖਬਰਾਂ ਵੀ ਮਿਲ ਜਾਂਦੀਆਂ ਵੀ ਕੋਸ਼ਿਸ਼ ਕਰਿਓ ਸਿਰ ਜੋੜ ਕੇ ਰਹੋ ਦੇਖੋ ਕਿਤੇ ਟੁੱਟ ਨਾ ਜਾਏ ਵੋਟਾਂ ਤੋਂ ਪਹਿਲਾਂ ਔਰ ਅਸੀਂ ਆਸ ਕਰਦੇ ਤੁਸੀਂ ਐਂ ਹੀ ਰਹੋ ਇਸ ਮੌਕੇ ਪੰਜਾਬੀ ਗਾਇਕ ਰੁਪਿੰਦਰ ਹਾਂਡਾ ਨੇ ਵੀ ਆਪਣੇ ਗੀਤਾਂ ਨਾਲ ਕਿਸਾਨਾਂ 'ਚ ਜੋਸ਼ ਭਰਿਆ ਮਸਾ ਮਸਾ ਇਕੱਠੇ ਹੋਏ ਆ ਯੂਪੀ ਹਰਿਆਣਾ ਦਿੱਲੀਏ ਉਹ ਮਸਾ ਮਸਾ ਇਕੱਠੇ ਹੋਏ ਆ ਹੁਣ ਜਾਂਦੇ ਨਹੀਂ ਅਸੀਂ ਹੱਥ ਛੱਡ ਕੇ ਉਹ ਕੀਮਤ ਤਾਂ ਦੱਸ ਦਿੱਲੀਏ ਕੀਮਤ ਤਾਂ ਦੱਸ ਦਿੱਲੀਏ ਕੀਮਤ ਤਾਂ ਦੱਸ ਦਿੱਲੀਏ ਬੋਲੀ ਲਵਾਂਗੇ ਅੜਾਨੀਆਂ ਤੋਂ ਵੱਧ ਕੇ ਰੱਖੀ ਬਾਪੂ ਦਾ ਤੇ ਆਪਣਾ ਖਿਆਲ ਵੇ ਸੋ ਮੇਰੇ ਨਾਲ ਸਾਰਿਆਂ ਨੇ ਨਿੱਕੇ ਨਿੱਕੇ ਤਾੜੀ ਦੇ ਨਾਲ ਸਾਥ ਦੇਣਾ ਰੱਖੀ ਬਾਪੂ ਦਾ ਤੇ ਆਪਣਾ ਖਿਆਲ ਵੇ ਰਹੂ ਮੇਰੀ ਅਰਦਾਸ ਤੇਰੇ ਨਾਲ ਵੇ ਰੱਖੀ ਬਾਪੂ ਦਾ ਤੇ ਆਪਣਾ ਖਿਆਲ ਵੇ ਰਹੂ ਮੇਰੀ ਅਰਦਾਸ ਤੇਰੇ ਨਾਲ ਵੇ ਇਹ ਕੌਮ ਆ ਪੰਜਾਬੀਆਂ ਦੀ ਵੱਖਰੀ ਜਣਾ ਸਣੇ ਲੈ ਜੋ ਪੱਟ ਕੇ ਕਣਕਾਂ ਨੂੰ ਪਾਣੀ ਵੇ ਮੈਂ ਆਪ ਲਾਉਂਗੀ ਵੇ ਤੂੰ ਦਿੱਲੀ ਵਿੱਚ ਖੜਾ ਰਹੀ ਡਟ ਕੇ ਕਣਕਾਂ ਨੂੰ ਪਾਣੀ ਵੇ ਮੈਂ ਆਪ ਲਾਉਂਗੀ ਵੇ ਤੂੰ ਦਿੱਲੀ ਵਿੱਚ ਖੜਾ ਰਹੀ ਡਟ ਕੇ ਇੱਟ ਖੜਕਾਈ ਮਾਧੋ ਦਾਸ ਨੇ ਸਰਹੰਦ ਦੀ ਨਿੱਕੇ ਨਿੱਕੇ ਬੱਚਿਆਂ ਨੇ ਨੀ ਰੱਖੀ ਕੰਧ ਦੀ ਇੱਟ ਖੜਕਾਈ ਮਾਧੋ ਦਾਸ ਨੇ ਸਰਹੰਦ ਦੀ ਨਿੱਕੇ ਨਿੱਕੇ ਬੱਚਿਆਂ ਨੇ ਨੀ ਰੱਖੀ ਕੰਧ ਦੀ ਇਸ ਜੋਸ਼ ਵਿੱਚ ਕਿਸਾਨ ਦਿੱਲੀ ਬਾਰਡਰ ਉੱਪਰ ਡਟੇ ਹੋਏ ਨੇ ਸੰਸਦ ਦਾ ਸੈਸ਼ਨ 29 ਨਵੰਬਰ ਨੂੰ ਸ਼ੁਰੂ ਹੋਣਾ ਹੈ ਪ੍ਰਧਾਨ ਮੰਤਰੀ ਦੇ ਐਲਾਨ ਮੁਤਾਬਕ ਇਸੇ ਸੈਸ਼ਨ ਵਿੱਚ ਖੇਤੀ ਕਾਨੂੰਨ ਵਾਪਸ ਹੋ ਜਾਣਗੇ ਪਰ ਇਸ ਸਭ ਵਿੱਚ ਕਿਸਾਨ ਐਮਐਸਪੀ ਸਣੇ ਹੋਰ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਸੂਰਜ ਦੀ ਕੁੱਖੋਂ ਜਾਈਆਂ ਧੁੱਪਾਂ ਨੇ ਠਰਨਾ ਨਹੀਂ ਸਤਲੁਜ ਦੇ ਪਾਣੀ ਵਿੱਚੋਂ ਗੈਰਤ ਨੇ ਮਰਨਾ ਨਹੀਂ ਸਤਲੁਜ ਦੇ ਪਾਣੀ ਵਿੱਚੋਂ ਹੋ ਗੈਰਤ ਨੇ ਮਰਨਾ ਨਹੀਂ ਇੱਥੇ ਰੁਕਦੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ ਪਰ ਬ੍ਰੇਕ ਦੇ ਉਸ ਪਾਰ ਦਿਖਾਵਾਂਗੇ ਕਿ ਆਖਿਰ ਪੰਜਾਬ ਸਰਕਾਰ ਦੇ ਮਗਰ ਕਿਉਂ ਪੈ ਗਏ ਨੇ ਮੁਲਾਜ਼ਮ ਮੁੱਖ ਮੰਤਰੀ ਕਿਤੇ ਜਾਣ ਜਾਂ ਫਿਰ ਉਪ ਮੁੱਖ ਮੰਤਰੀ ਐਮਪੀ ਕਿਤੇ ਜਾਏ ਜਾਂ ਫਿਰ ਕੋਈ ਮੰਤਰੀ ਹਰ ਕਿਸੇ ਨੂੰ ਵਿਰੋਧੀ ਚੱਲਣਾ ਪੈਂਦਾ ਪੰਜਾਬ ਦੇ ਵਿੱਚ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਘੇਰੀ ਹੋਈ ਹੈ ਪਹਿਲਾਂ ਮੁੱਖ ਮੰਤਰੀ ਦਾ ਖੂਬ ਵਿਰੋਧ ਹੋਇਆ ਅਤੇ ਜਦੋਂ ਮੁਕਤਸਰ ਸਾਹਿਬ ਦੇ ਵਿੱਚ ਡਿਪਟੀ ਸੀਐਮ ਰੰਧਾਵਾ ਪਹੁੰਚੇ ਤਾਂ ਉਹਨਾਂ ਦੀ ਗੱਡੀ ਨੂੰ ਵੀ ਘੇਰ ਲਿਆ ਗਿਆ ਹਾਲਾਂਕਿ ਸੁਖਜਿੰਦਰ ਸਿੰਘ ਰੰਧਾਵਾ ਵੀ ਭੜਕ ਗਏ ਆਪੇ ਤੋਂ ਬਾਹਰ ਹੋ ਗਏ ਅਤੇ ਠੇਕੇ ਵਾਲੇ ਮੁਲਾਜ਼ਮਾਂ ਨੂੰ ਸਸਪੈਂਡ ਕਰਨ ਦੇ ਹੁਕਮ ਵੀ ਦੇ ਦਿੱਤੇ ਫੁੱਲਾਂ ਦੇ ਹਾਰ ਪਾਏ ਜਾਂਦੇ ਸੀ ਉਹਨਾਂ ਨੂੰ ਵੀ ਡਾਂਗਾਂ ਦੇ ਨਾਲ ਹੁਣ ਕਾਹਤੋਂ ਨਵਾਜਿਆ ਜਾਂਦਾ ਜੇ ਰੈਗੂਲਰ ਕੀਤਾ ਜਾਵੇ ਜਿੱਦਾਂ ਦੂਜਿਆਂ ਦੀ ਵੀ ਪੇ ਸਕੇਲ ਹੈਗੇ ਬਰਾਬਰ ਸਾਨੂੰ ਉਹਨਾਂ ਦਾ ਦਿੱਤਾ ਜਾਵੇ ਸਾਡੇ ਹੱਕ ਹੈ ਅਸੀਂ ਕੋਈ ਭੀਖ ਨਹੀਂ ਮੰਗ ਰਹੇ ਇਹਨਾਂ ਤੋਂ ਹੱਕ ਅਸੀਂ ਲੈ ਕੇ ਰਹਾਂਗੇ ਜੇ ਨਹੀਂ ਮੰਨਦੇ ਤਾਂ ਸਾਡਾ ਸੰਘਰਸ਼ ਅਸੀਂ ਹੋਰ ਵੀ ਦੇਖਾ ਕਰਾਂਗੇ ਪੰਜਾਬ ਦੇ ਡਿਪਟੀ ਸੀਐਮ ਸੁਖਜਿੰਦਰ ਰੰਧਾਵਾ ਦਾ ਵਿਰੋਧ ਕੈਬਨਿਟ ਮੰਤਰੀ ਦੀ ਸਫਾਈ ਸਰਕਾਰ ਨੂੰ ਮੁਲਾਜ਼ਮਾਂ ਦੀ ਚੇਤਾਵਨੀ ਪੰਜਾਬ ਸਰਕਾਰ ਵਿਰੁੱਧ ਹੋਈ ਨਾਅਰੇਬਾਜ਼ੀ ਇਹ ਤਸਵੀਰਾਂ ਨੇ ਸ਼੍ਰੀ ਮੁਕਤਸਰ ਸਾਹਿਬ ਦੀਆਂ ਜਿੱਥੇ ਪੰਜਾਬ ਸਰਕਾਰ ਵਿਰੁੱਧ ਕੱਚੇ ਮੁਲਾਜ਼ਮਾਂ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ ਡਿਪਟੀ ਸੀਐਮ ਸੁਖਜਿੰਦਰ ਰੰਧਾਵਾ ਅਤੇ ਕੈਬਨਿਟ ਮੰਤਰੀ ਰਾਜਾ ਵੜਿੰਗ ਨੇ ਮੀਟਿੰਗ ਦੇ ਵਿੱਚ ਹਿੱਸਾ ਲੈਣ ਪਹੁੰਚਣਾ ਸੀ ਪਰ ਕੱਚੇ ਮੁਲਾਜ਼ਮਾਂ ਵੱਲੋਂ ਮੁਰਦਾਬਾਦ ਦੇ ਨਾਅਰਿਆਂ ਦੇ ਨਾਲ ਸਵਾਗਤ ਕੀਤਾ ਗਿਆ
ਵਿਰੋਧ ਤੋਂ ਬਾਅਦ ਸੁਖਜਿੰਦਰ ਰੰਧਾਵਾ ਅਤੇ ਰਾਜਾ ਵੜਿੰਗ ਪਹੁੰਚ ਗਏ ਇਹਨਾਂ ਮੁਲਾਜ਼ਮਾਂ ਦੇ ਕੋਲ ਮੰਗਾਂ ਸੁਣਨ ਦੇ ਲਈ। ਪਰ ਇਹਨਾਂ ਮੁਲਾਜ਼ਮਾਂ ਦੀਆਂ ਮੰਗਾਂ ਤਾਂ ਕੀ ਸੁਣਨੀਆਂ ਸੀ, ਉਲਟਾ ਬੌਖਲਾਹਟ ਦੇ ਵਿੱਚ ਆ ਗਏ। ਸੁਖਜਿੰਦਰ ਰੰਧਾਵਾ ਤਾਂ ਆਪੇ ਤੋਂ ਹੀ ਬਾਹਰ ਹੋ ਗਏ। ਰੰਧਾਵਾ ਨੇ ਕਰਮਚਾਰੀਆਂ ਦੇ ਪ੍ਰਦਰਸ਼ਨ ਨੂੰ ਡਰਾਮਾ ਕਰਾਰ ਦਿੱਤਾ। ਡਿਪਟੀ ਸੀਐਮ ਨੇ ਤਾਂ ਪ੍ਰਦਰਸ਼ਨ ਕਰਨ ਆਏ ਮੁਲਾਜ਼ਮਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਪਰ ਨਾਲ ਆਏ ਰਾਜਾ ਵੜਿੰਗ ਨੇ ਘਟਨਾ ਬਾਅਦ ਸਫਾਈ ਦਿੱਤੀ। ਕੁਝ ਨਹੀਂ ਯਾਰ, ਸਾਡੇ ਲੋਕ ਹੈ, ਸਾਡੇ ਪੰਜਾਬ ਦੇ ਲੋਕ ਹੈ, ਪੰਜਾਬ ਦੇ ਲੋਕਾਂ ਦੀਆਂ ਮੰਗਾਂ ਹੈ, ਉਹਨਾਂ ਦਾ ਤਰੀਕਾ ਥੋੜ੍ਹਾ ਜਿਹਾ ਉੱਤੇ ਜਿਹੜਾ ਕਿ ਕੋਈ ਹਾਦਸਾ ਵਾਪਰ ਸਕਦਾ, ਕੋਈ ਸ਼ਰਾਰਤੀ ਬੰਦਾ ਕੋਈ ਸ਼ਰਾਰਤ ਕਰ ਸਕਦਾ, ਉਹਦੇ ਨਾਲ ਨੁਕਸਾਨ ਹੋ ਸਕਦਾ ਜਨਤਾ ਦਾ ਵੀ। ਇਸੇ ਕਰਕੇ ਮੈਂ ਉੱਤਰ ਕੇ ਗਿਆ, ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਹਾਨੂੰ ਮੁੱਖ ਮੰਤਰੀ ਸਾਹਿਬ ਨਾਲ, ਡਿਪਟੀ ਮੁੱਖ ਮੰਤਰੀ ਸਾਹਿਬ ਨਾਲ ਮੁਲਾਕਾਤ ਕਰਾਉਣੀ। ਲਗਾਤਾਰ ਕੱਚੇ ਕਾਮੇ ਵਿਰੋਧ ਕਰ ਰਹੇ ਸਰਕਾਰ ਗੱਲ। ਹਾਂ ਯਾਰ, ਉਹਨਾਂ ਦੀਆਂ ਆਪਦੀਆਂ ਡਿਮਾਂਡ ਹੈ, ਰੋਜ਼ ਤੁਹਾਡਾ ਘਰੇ ਵਿਰੋਧ ਨਹੀਂ ਹੁੰਦਾ? ਰੋਜ਼ ਮੇਰਾ ਮੁੰਡਾ ਕਹਿੰਦਾ ਕਿ ਮੈਂ ਫਲਾਨੀ ਹੋਰ ਟੋਏ ਲੈਣਾ, 5,000 ਵਾਲਾ ਲੈਣਾ, ਮੇਰੇ ਕੋਲ 5,000 ਹੈ ਨਹੀਂ। ਮੈਨੂੰ ਕਹਿੰਦਾ ਬਾਈ 2,000 ਵਾਲਾ ਲੈ ਲਓ, ਫਿਰ ਜਿੱਦ ਕਰਦਾ। ਇਹ ਸਾਡਾ ਪਰਿਵਾਰ ਹੈ, ਇਹ ਕੱਚੇ ਕਾਮੇ ਸਾਡਾ ਪਰਿਵਾਰ ਹੈ, ਠੀਕ ਕਰ ਲਾਂਗੇ ਯਾਰ। ਕੋਈ ਵਰਗ ਛੱਡਿਆ ਹੀ ਨਹੀਂ ਗਾ ਇਹ ਕੱਚੇ ਮੁਲਾਜ਼ਮ ਸਾਨੂੰ। ਆਹ ਜੇ ਕੈਪਟਨ ਤੋਂ ਪਹਿਲਾਂ ਰਾਹਤ ਮਿਲ ਜਾਂਦੀ ਤਾਂ ਹੁਣ ਇਹ ਪੱਕੇ ਹੋਏ ਹੋਣੇ ਸੀ। ਐਨਐਚਐਮ ਦੇ ਕੱਚੇ ਕਾਮੇ ਡਿਪਟੀ ਸੀਐਮ ਨੂੰ ਮੰਗ ਪੱਤਰ ਸੌਂਪਣਾ ਚਾਹੁੰਦੇ ਸੀ। ਮੁਲਾਜ਼ਮਾਂ ਨੇ ਦਾਅਵਾ ਕੀਤਾ ਕਿ ਇੰਨਾ ਕੰਮ ਕਰਨ ਦੇ ਬਾਵਜੂਦ ਵੀ ਸਰਕਾਰ ਨਜ਼ਰਅੰਦਾਜ਼ ਕਰ ਰਹੀ ਹੈ। ਅਸੀਂ ਐਨਐਚਐਮ ਦੇ ਕਰਮਚਾਰੀ ਹਾਂ ਸਾਰੇ, ਅਤੇ ਕੱਚੇ ਕਾਮੇ ਹੈ, ਕਿਉਂਕਿ ਐਨਐਚਐਮ ਦੇ ਮੁਲਾਜ਼ਮ 10 ਤੋਂ 15 ਸਾਲਾਂ ਤੋਂ ਇਹ ਬਹੁਤ ਹੀ ਨਿਗੁਣੀਆਂ ਤਨਖਾਹਾਂ 'ਤੇ ਕੰਮ ਕਰ ਰਹੇ ਹੈ, ਅਤੇ ਕੋਵਿਡ ਦੇ ਟਾਈਮ 'ਚ ਵੀ ਉਹਨਾਂ ਨੇ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਜੋਖਮ ਵਿੱਚ ਪਾ ਕੇ ਆਪਣੀਆਂ ਛੁੱਟੀਆਂ ਕੈਂਸਲ ਕਰਕੇ ਦਿਨ ਰਾਤ ਮਿਹਨਤ ਕੀਤੀ। ਦੇਖੋ, ਮੀਟਿੰਗਾਂ ਦਾ ਦੌਰ ਚੱਲ ਹੀ ਰਿਹਾ ਜੀ, 16 ਦਿਨ ਹੋ ਗਏ ਐਨਐਚਐਮ ਦੀ ਸਟ੍ਰਾਈਕ ਚੱਲ ਰਹੀ ਹੈ, ਮੀਟਿੰਗਾਂ ਹੋ ਰਹੀਆਂ, ਪਰ ਕੋਈ ਫੈਸਲਾ ਨਹੀਂ ਲਿੱਤਾ ਜਾ ਰਿਹਾ। ਤਾਂ ਇਹਨਾਂ ਗੱਲਾਂ ਤੋਂ ਸਾਨੂੰ ਲੱਗਦੀ ਹੈ ਕਿ ਸਰਕਾਰ ਨਾ ਤਾਂ ਸਿਹਤ ਮੁਲਾਜ਼ਮਾਂ ਦੇ ਪ੍ਰਤੀ ਗੰਭੀਰ ਹੈ, ਨਾ ਹੀ ਜਿਹੜੀ ਪਬਲਿਕ ਹੈ ਉਹਨਾਂ ਦੀਆਂ ਸਿਹਤ ਸੇਵਾਵਾਂ ਨੂੰ ਦੇਖਦੇ ਹੋਇਆ ਉਹਨਾਂ ਦੇ ਪ੍ਰਤੀ ਗੰਭੀਰ ਹੈ, ਕਿਉਂਕਿ ਪਬਲਿਕ ਨੂੰ ਵੀ ਸਿਹਤ ਸੇਵਾਵਾਂ ਤੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਐਨਐਚਐਮ ਕਰਮਚਾਰੀਆਂ ਨੇ ਕੰਮ ਛੱਡ ਕੇ ਹੜਤਾਲ ਕੀਤੀ ਹੋਈ ਹੈ। ਪੰਜਾਬ ਸਰਕਾਰ ਵਿਰੁੱਧ ਹਰ ਥਾਂ ਹੋ ਰਹੇ ਪ੍ਰਦਰਸ਼ਨਾਂ ਤੋਂ ਬਾਅਦ ਸਵਾਲ ਉੱਠਦਾ ਹੈ ਕਿ ਇਹਨਾਂ ਕਾਮਿਆਂ ਦੀ ਸਰਕਾਰ ਆਖਰ ਕਦੋਂ ਸੁਣੇਗੀ। ਪੰਜਾਬ ਸਰਕਾਰ ਨੂੰ ਕਦੇ ਮੁਲਾਜ਼ਮ ਘੇਰ ਲੈਂਦੇ ਨੇ ਤੇ ਕਦੇ ਉਹਨਾਂ ਦੀ ਪਾਰਟੀ ਦੇ ਪ੍ਰਧਾਨ। ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ ਹੁਣ ਚੰਨੀ ਤੋਂ ਬਾਅਦ ਅਟੈਕ ਕੀਤਾ ਸਾਬਕਾ ਕਾਂਗਰਸ ਪ੍ਰਧਾਨ ਯਾਨੀ ਕਿ ਸੁਨੀਲ ਜਾਖੜ ਤੇ। ਉਹਨਾਂ ਨੇ ਕਿਹਾ ਸੁਨੀਲ ਜਾਖੜ ਟਵੀਟ ਤਾਂ ਬਹੁਤ ਕਰਦੇ ਨੇ ਪਰ ਕਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ, ਪਰ ਸੁਨੀਲ ਜਾਖੜ ਨੇ ਵੀ ਜਵਾਬ ਦੇਣ 'ਚ ਦੇਰ ਨਹੀਂ ਲਾਈ। ਬੁੱਤ ਹਮਕੋ ਕਹੇ ਕਾਫਿਰ ਅੱਲਾਹ ਕੀ ਮਰਜ਼ੀ ਹੈ, ਇਹ ਸ਼ਾਇਰਾਨਾ ਵਾਰ ਨਵਜੋਤ ਸਿੰਘ ਸਿੱਧੂ ਤੇ ਸੁਨੀਲ ਜਾਖੜ ਨੇ ਕੀਤਾ। ਨਵੇਂ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਇਹ ਕੀ ਕਿਹਾ ਕਿ ਪਹਿਲਾਂ ਵਾਲੇ ਪ੍ਰਧਾਨ ਟਵੀਟ ਬਥੇਰੇ ਕਰਦੇ ਨੇ ਪਰ ਕਦੇ ਅਜਿਹੇ ਮੁੱਦੇ ਤਾਂ ਚੁੱਕੇ ਨਹੀਂ। ਬਸ ਸਿੱਧੂ ਦੇ ਮੂੰਹੋਂ ਇਹ ਸ਼ਬਦ ਨਿਕਲਣ ਦੀ ਦੇਰ ਸੀ ਕਿ ਸਾਬਕਾ ਪ੍ਰਧਾਨ ਨੇ ਵੀ ਅਕਬਰ ਇਲਾਹਾਬਾਦੀ ਦੇ ਸ਼ੇਅਰ ਜ਼ਰੀਏ ਜਵਾਬ ਮਿੰਟੋ ਮਿੰਟੀ ਹੀ ਦੇ ਦਿੱਤਾ। ਬੁੱਤ ਹਮਕੋ ਕਹੇ ਕਾਫਿਰ ਅੱਲਾਹ ਕੀ ਮਰਜ਼ੀ ਹੈ, ਸੂਰਜ ਮੇਂ ਲਗੇ ਧੱਬਾ ਫਿਤਰਤ ਕੇ ਕਰਿਸ਼ਮੇ ਹੈ, ਬਰਕਤ ਜੋ ਨਹੀਂ ਹੋਤੀ ਨੀਅਤ ਕੀ ਖਰਾਬੀ ਹੈ। ਅੰਮ੍ਰਿਤਸਰ 'ਚ ਨਵਜੋਤ ਸਿੰਘ ਸਿੱਧੂ ਬੇਅਦਬੀ ਅਤੇ ਡਰੱਗਸ ਦੇ ਮਸਲੇ ਤੇ ਜਲਦ ਕਾਰਵਾਈ ਮੰਗ ਰਹੇ ਸਨ, ਆਪਣੇ ਵੱਲੋਂ ਚੁੱਕੀ ਜਾਂਦੀ ਆਵਾਜ਼ ਦਾ ਦਮ ਭਰ ਰਹੇ ਸਨ। ਉਦੋਂ ਹੀ ਜ਼ਿਕਰ ਆਇਆ ਪੁਰਾਣੇ ਪ੍ਰਧਾਨ ਦਾ ਤਾਂ ਸਿੱਧੂ ਜਾਖੜ ਤੇ ਸਵਾਲ ਚੁੱਕ ਗਏ। ਜਿਹੜੇ ਪਹਿਲੇ ਪ੍ਰਧਾਨ ਸੀ ਬੜੇ ਬੜੇ ਜ਼ੋਰ ਸ਼ੋਰ ਦੇ ਨਾਲ ਪਾਉਂਦੇ ਆ, ਟਵੀਟੋ ਟਵੀਟੀ ਹੁੰਦੇ ਆ ਉਹ, ਹੈਂ ਕਦੇ ਚੁੱਕੀ ਉਹਨਾਂ ਨੇ ਇਹੋ ਜਿਹੀ ਗੱਲ? ਹੈਂ ਗੱਲ ਨੂੰ ਸਮਝ ਕਿ ਸਵਾਲ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਕਿਸੇ ਨਾਲ ਗੱਲ ਕਰਕੇ ਵੇਖੋ, ਇਹ ਬਹੁਤ ਵੱਡੇ ਮੁੱਦੇ ਨੇ।
ट्वीट तो खैर पहले प्रधान भी बहुत करते ने ते मौजूदा भी, पर नवजोत सिंह सिद्धू नूं एतराज है कि जाखड़ मुद्दियां बारे नहीं बोलते। हालांकि पहला दोवें प्रधान जफ्फियां भी पाया करते सन, पर हुण मुद्दियां वाली दूरी आ गई है। प्रधान बनन दीआं खबरां दे दरमियान ते बनन दे बाद नवजोत सिंह सिद्धू ने सुनील जाखड़ दीआं खूब तारीफां भी कीतीआं सन, घर गए सन, सुनील जाखड़ नूं अपना मार्गदर्शक आख्या सी, पर हुण हालात बदल गए ने। प्रधान ने मुख्यमंत्री चरणजीत सिंह चन्नी दे बाद अटैक हुण जाखड़ ते भी कर दिता है। ਇੱਥੇ ਰੁਕਦੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਪਰ ਬ੍ਰੇਕ ਦੇ ਉਸ ਪਾਰ ਦਿਖਾਵਾਂਗੇ ਕਿ ਬੇਅਦਬੀ ਮਾਮਲੇ ਦੀ ਜਾਂਚ ਕਰ ਰਹੀ ਐਸ ਆਈ ਟੀ ਦੀ ਜਾਂਚ ਕਿੱਥੋਂ ਤੱਕ ਪਹੁੰਚੀ ਹੈ। बेअदबी मामले की जांच कर रही एस आई टी दे वल्लों पुछगिछ दे लई डेरा सिरसा दी चेयरपर्सन विपासना इंसा ते सीनियर वाइस चेयरपर्सन नूं सद्या गया सी, पर ओह दोवें ही नहीं पहुंचे। हुण तीजी दफा समन भेजा जाएगा ते जेकर फिर भी ना आए तो फिर कार्रवाई होएगी। दावा किया जा रहा है कि चुनाव तो पहला इस मसले नूं नबेड़न की पूरी कोशिश रहेगी। बेअदबी मामले की जांच सिरे चढ़े इसलिए पुछगिछ वास्ते डेरे की चेयरपर्सन विपासना इंसा ते पीआर नैन नू एस आई टी ने बुलाया सी, पर दूजी वार भी वह नहीं आए। हुण तीजी वार समन भेजे जाणगे क्योंकि 8 नवंबर नू जदों रोहतक की सुनारिया जेल दे विच गुरमीत राम रहीम तो पुछगिछ हुई सी तो विपासना इंसा ते सीनियर वाइस चेयरपर्सन का नाम आया सी। अज ओह जिहड़े दो विटनेस सीगे डॉक्टर नैन ते मिस विपासना, उन्होंने अच्छा समन किया गया सगा। मैडम विपासना का तो कोई इंटीमेशन नहीं सानू आई, बिकॉज एज पर द क्लेम ऑफ द डॉक्टर नैन उन्होंने सर्व नहीं हुए जो समन है। तो डॉक्टर नैन ने एक अपना मैडिकल अज लिख के भेजा। हुण फरदर लाइन ऑफ एक्शन ये है कि उन्होंने असी थर्ड जिहड़ा समन है वो सर्व करांगे, उस बाद जो भी लीगल कार्रवाई होगी उन्होंने करांगे। चुनिंग का इंटरोगेशन उसका बाबा राम रहीम इन्हों का नाँ आया क्योंकि उन्होंने कहा सगा कि जिहड़े डिसीजन है जिहड़े वो मैनेजमेंट लैंदी सी ते इस करके इन्हां नूं समन किया गया। बाकी विल डिपेंड अपॉन द इंटरोगेशन एंड क्वेश्चनर पोस्ट टू दिस गाइस। 6 साल तो इंसाफ दी उड़ीक है, एसआईटीज बनिया कमीशन भी, पर इंसाफ नहीं मिलिया। पर बेअदबी दी जांच कर रही इस एसआईटी दा दावा है कि कोशिश पूरी है कि चोणां तो पहला जांच मुकम्मल हो जाए। No, we are making rapid strides for that matter. You have seen the progress during the last 1 month and all that. So, हमारी कोशिश तो यही होती है जल्दी से जल्दी हो जाए। चाहेंगे कल ही हो जाए, इसमें क्या प्रॉब्लम है? SIT 6 साल पुराने यानी कि 2015 च बरगाड़ी च हुए बेअदबी मामले की जांच कर रही है। SIT ने पुछगिछ दे लई गुरमीत राम रहीम दा प्रोडक्शन रेंट भी हासिल कीता सी, पर हाई कोर्ट ने उस ते रोक ला दित्ती सी। फिर SIT रोहतक गई ते कई घंटे राम रहीम तो पुछगिछ हुई। यह मामला 2015 दा है, तारीख 1 जून सी ते साल 2015 पिंड बुरज जवाहर सिंह वाला तो 1 जून नू गुरु ग्रंथ साहब की पवित्र बीट चोरी हुंदी है। 2 जून 2015 नू चोरी दा मामला दर्ज कीता गया। 25 सितंबर 2015 नू बरगाड़ी च पोस्टर लगे ते इस मामले च भी FIR दर्ज हुई। 12 अक्तूबर 2015 नू बरगाड़ी च सरूप दे अंग मिले। इस मामले दा सेक तो पहला ही बहुत सी, पर जदों तो राम रहीम दा नाम आया उस तो पुछगिछ हुई तो मसला होर गंभीर हो गया। बीते अद्धे दहाके तो पंजाब इंसाफ दी झाक च बैठा है, पर हाल अजे तक कोई नहीं निकलिया। किसानों का रोह पंजाब सरकार के खिलाफ भी भखिया होया। सरहदी इलाके के किसान मुआवजा चाहते ने, तो वह भी 1 या 2 वरिया का नहीं सगो 4 साल तो इन्होंने किसानों को मुआवजा नहीं मिलया। डिप्टी सीएम ने भरोसा दिता सी तो उस तो पहला कैप्टन अमरिंदर सिंह ने भी, पर अजे तक किसी ने सार नहीं ली। इस MP औजला जदों उस इलाके पहुंचे तो किसानों ने घेर लिया, मंग पत्र दिता तो मंग की कि जल्द तो जल्द मसला हल हो। केंद्र दे नाल नाल पंजाब सरकार खिलाफ एक मोर्चे की आवाज सरहदी इलाके च उठी है। MP नूं घेरी खड़े एक किसान 4 सालों तो मुआवजे की उड़ीक कर रहे ने, पर अजे तक पैसे नहीं मिले। इसे लिए मोर्चा लाने का ऐलान कर रहे ने। सरहदी किसानों का इल्जाम है कि 2018 तो लैके हुण तक पंजाब सरकार की वजह करके उन्हां नूं मुआवजा नहीं मिलिया। 4 वरिया च लगभग 1 करोड़ रुपए मुआवजा पेंडिंग हो गया, पर कोई सार लैण नूं तैयार नहीं। पहला कैप्टन दे तरले कीते, फिर नवे डिप्टी CM सुखजिंदर सिंह रंधावा ने भरोसा तो दिता, पर मसला अजे भी ज्योंदा त्यों ही है। औजला साहब नूं कराल के राही इन्हां दे एक मंग पत्र भेजिया भी जो पिछले दिन डिप्टी CM
ਸੁੱਖੀ ਰੰਧਾਵਾ ਸੁਖਜਿੰਦਰ ਸਿੰਘ ਜੀ ਰੰਧਾਵਾ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਵੀ ਸਤਾਰ ਕੰਡਾ ਤੋਂ ਪਾਰ ਜੋ ਬਣਦਾ ਮੁਆਵਜ਼ਾ 10,000 ਰੁਪਏ ਪ੍ਰਤੀ ਏਕੜ ਆ ਉਹ ਸਾਨੂੰ 4 ਸਾਲ ਤੋਂ ਨਹੀਂ ਮਿਲਿਆ 18 19 20 ਔਰ 20 ਦਾ 21 ਹਾਲੇ ਤੱਕ ਸਾਨੂੰ ਨਹੀਂ ਮਿਲਿਆ ਉਹ ਸਾਨੂੰ ਤੁਰੰਤ ਦਵਾਇਆ ਜਾਵੇ ਜੇਕਰ ਨਹੀਂ ਦਵਾਉਂਦੇ ਅਗਲੇ ਹਫ਼ਤੇ ਤੋਂ ਬਾਅਦ ਵਿੱਚ ਅਸੀਂ ਵੱਡਾ ਸੰਘਰਸ਼ ਵਿੱਢਣ ਵਾਸਤੇ ਫਿਰ ਦਿੱਲੀ ਜਾਣ ਮਜਬੂਰ ਹੋਣਾ ਪਏਗਾ ਸਾਨੂੰ ਤੇ ਹੁਣ ਔਜਲਾ ਸਾਹਿਬ ਨੇ ਕੀ ਕੀਤਾ ਹੁਣ ਜੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹ ਤੁਹਾਡਾ ਜਾ ਕੇ ਅਸੀਂ ਉੱਥੇ ਮੰਗ ਪੱਤਰ ਰੱਖਾਂਗੇ ਤੇ ਤੁਹਾਨੂੰ ਸਾਰਾ ਹਫ਼ਤੇ ਦੋ ਹਫ਼ਤੇ ਵਿੱਚ ਤੁਹਾਡੇ ਅਕਾਊਂਟ 'ਚ ਪੈਸੇ ਪਾਏ ਜਾਣਗੇ ਅੱਜ ਫਿਰ ਮੰਗ ਪੱਤਰ ਦੇ ਕੇ ਰਿਸੀਵਿੰਗ ਤੇ ਸਾਈਨ ਕਰਵਾ ਲਏ ਇਹਨਾਂ ਦੀ ਹੁਣ ਵੇਖੋ ਅੱਗੇ ਕੀ ਕਰਦੇ ਆ ਸਾਨੂੰ ਤੇ ਉਮੀਦ ਹੀ ਹੁੰਦੀ ਇਹਨਾਂ ਸਰਕਾਰਾਂ ਦੇ ਭੱਜੇ ਉਹਨਾਂ ਦੀ ਸਰਕਾਰ 4 ਸਾਲ ਦੇ ਵਿੱਚ ਹੋਂਦ ਵਿੱਚ ਆਈ ਆ 5 ਸਾਲ ਹੀ ਬੀਤ ਚੱਲੇ ਆ ਹਾਲੇ ਤੱਕ ਇਹਨਾਂ ਸਾਡਾ ਕੋਈ ਸਰਕਾਰ ਨੇ ਤਾਰਕੰਡਾ ਤੋਂ ਪਾਰ ਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਕੋਈ ਕੰਮ ਨਹੀਂ ਕੀਤਾ ਸਾਡੇ ਵਾਸਤੇ ਕੋਈ ਨਹੀਂ ਸੋਚਿਆ ਨਹੀਂ ਕੁਛ ਸਾਨੂੰ ਉਮੀਦ ਹੈ ਔਜਲਾ ਸਾਹਿਬ ਤੇ ਸ਼ਾਇਦ ਉਹਦਾ ਸਾਡੀ ਇਹਨੂੰ 4 ਚੰਦ ਲਾਉਣਗੇ ਤੇ ਸਾਨੂੰ ਬਣਦਾ ਕਿਸਾਨਾਂ ਨੂੰ ਮੁਆਵਜ਼ਾ ਮਿਲੇਗਾ ਸੰਸਦ ਦੇ ਪਾਰਲੀਮੈਂਟ ਦੇ ਵਿੱਚ ਮਸਲਾ ਚੁੱਕਣ ਦਾ ਭਰੋਸਾ ਤਾਂ ਦੇ ਦਿੱਤਾ ਹੈ ਪਰ ਆਪਣੀ ਸਰਕਾਰ ਦੇ ਰਵੱਈਏ ਤੇ ਟਿੱਪਣੀ ਨਾ ਕਰਨਾ ਹੀ ਜ਼ਰੂਰੀ ਸਮਝਿਆ ਉਹਨਾਂ ਦੀਆਂ ਕੁਝ ਮੰਗਾਂ ਸੀ ਬਾਰਡਰ ਦੇ ਨਾਲ ਰਿਲੇਟਡ ਉਹ ਮੈਂ ਸਾਰੀਆਂ ਲੈ ਲਈਆਂ ਨੇ ਕੋਈ 4 ਸਾਲ ਦਾ ਇੱਥੇ ਮੁਆਵਜ਼ਾ ਨਹੀਂ ਆਇਆ ਤਾਰੋਂ ਪਾਰ ਜ਼ਮੀਨਦਾਰ ਜਿਹੜੀ ਮਸਲਾ ਰੱਖਿਆ ਵਾ ਹੋਰ ਵੀ ਉਹਨਾਂ ਦੀਆਂ ਮੁਸ਼ਕਲਾਂ ਨੇ ਜਿਵੇਂ ਭਰਤੀ ਜਿਹੜੀ ਆ 2 ਸਾਲ ਨਹੀਂ ਹੋਈ ਕਈ ਬੱਚਿਆਂ ਦੀ ਓਵਰਏਜ ਹੋ ਗਈ ਸੋ ਇਹ ਸਾਰੀਆਂ ਮੰਗਾਂ ਪਾਰਲੀਮੈਂਟ ਦੇ ਵਿੱਚ ਮੈਂ ਰੱਖੂੰਗਾ ਹੋਰ ਵੀ ਜਿਹੜੀਆਂ ਮੰਗਾਂ ਨੇ ਇਹ ਇੱਕ ਇੱਕ ਮੰਗ ਜਿਹੜੀ ਪਾਰਲੀਮੈਂਟ 'ਚ ਉਠਾਉਣਾ ਵੈਸੇ ਹੀ ਮੇਰਾ ਫਰਜ਼ ਹੈ 6 ਜ਼ਿਲ੍ਹਿਆਂ ਦੀ 540 ਕਿਲੋਮੀਟਰ ਸਰਹੱਦ ਪਾਕਿਸਤਾਨ ਦੇ ਨਾਲ ਲੱਗਦੀ ਹੈ ਅੰਮ੍ਰਿਤਸਰ ਤਰਨਤਾਰਨ ਗੁਰਦਾਸਪੁਰ ਪਠਾਨਕੋਟ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਕਈ ਕਿਸਾਨ ਤਾਰੋਂ ਪਾਰ ਖੇਤੀ ਲਈ ਜਾਂਦੇ ਨੇ ਸਰਹੱਦ ਤੇ 220 ਪਿੰਡਾਂ ਦੀ 21,600 ਏਕੜ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਹੈ ਕੰਡਿਆਲੀ ਤਾਰ ਦਰਮਿਆਨ ਲੱਗੇ ਗੇਟ ਨਿਯਮਿਤ ਵਕਤ ਦੇ ਲਈ ਖੁੱਲ੍ਹਦੇ ਨੇ ਕਿਸਾਨਾਂ ਨੂੰ ਸੁਰੱਖਿਆ ਨਿਯਮਾਂ ਅਤੇ ਬੰਦਿਸ਼ਾਂ ਤਹਿਤ ਹੀ ਖੇਤੀ ਕਰਨੀ ਪੈਂਦੀ ਹੈ ਸੁਰੱਖਿਆ ਦੇ ਲਿਹਾਜ਼ ਨਾਲ ਲੰਬੇ ਕੱਦ ਵਾਲੀਆਂ ਫਸਲਾਂ ਬੀਜਣ ਦੀ ਮਨਾਹੀ ਹੈ ਤਾਰੋਂ ਪਾਰ ਕਿਸਾਨ ਸਿਰਫ ਝੋਨਾ ਤੇ ਕਣਕ ਹੀ ਬੀਜ ਸਕਦੇ ਨੇ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਖੇਤੀ ਲਈ ਘੱਟ ਵਕਤ ਅਤੇ ਬੰਦਿਸ਼ਾਂ ਦੀ ਏਵਜ਼ ਦੇ ਵਿੱਚ ਮੁਆਵਜ਼ਾ ਮਿਲਦਾ ਹੈ ਪ੍ਰਤੀ ਏਕੜ ਸਰਕਾਰ ਕਿਸਾਨਾਂ ਨੂੰ 10,000 ਰੁਪਏ ਮੁਆਵਜ਼ਾ ਦਿੰਦੀ ਹੈ ਇਸ ਦੇ ਵਿੱਚੋਂ 5,000 ਰੁਪਏ ਕੇਂਦਰ ਅਤੇ 5,000 ਰੁਪਏ ਸੂਬਾ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ ਕੇਂਦਰ ਸਰਕਾਰ ਖਿਲਾਫ ਤਾਂ ਪਹਿਲੇ ਕਿਸਾਨਾਂ ਨੇ ਮੋਰਚਾ ਦਿੱਲੀ ਚ ਲਾਇਆ ਹੋਇਆ ਪਰ ਸੰਘਰਸ਼ ਦਾ ਸੇਕ ਵਾਰ-ਵਾਰ ਕਿਸਾਨ ਹਿਤੈਸ਼ੀ ਹੁੰਦਾ ਦਮ ਭਰਨ ਵਾਲੀ ਪੰਜਾਬ ਸਰਕਾਰ ਵੱਲ ਵੀ ਆਉਂਦਾ ਫਰੰਟਫੁੱਟ ਦੇ ਵਿੱਚ ਅੱਜ ਦੇ ਲਈ ਇੰਨਾ ਹੀ ਪਰ ABP ਸਾਂਝਾ ਦੇ ਦਰਸ਼ਕਾਂ ਦੇ ਲਈ ਜਾਣਕਾਰੀ ਕਿ ਤੁਸੀਂ ਆਪਣਾ ਮਨਪਸੰਦ ਦਾ ਚੈਨਲ ਟਾਟਾ ਸਕਾਈ ਦੇ ਚੈਨਲ ਨੰਬਰ 1929 ਤੇ ਵੀ ਦੇਖ ਸਕਦੇ ਹੋ ਤੇ ਨਾਲ ਹੀ ਲੀਡ ਸਟੋਰੀ ਦੇ ਵਿੱਚ ਇਹ ਵੀ ਦੇਖਣਾ ਨਾ ਭੁੱਲਣਾ ਕਿ ਕਿਵੇਂ ਕਿਸਾਨਾਂ ਨੇ 365 ਦਿਨ ਦਿੱਲੀ ਦੀਆਂ ਬਰੂਹਾਂ ਤੇ ਬਿਤਾਏ